ਹਾਂਜੀ ਪਿਆਰ ਭਾਈ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਿੱਧੂ ਮੂਸੇਵਾਲਾ, ਸਬਸਕ੍ਰਾਈਬ ਕਰੋ ਜੀ ਆਰ ਟੀ ਵੀ ਆਪਣੇ ਆਪਣੇ ਭਰਾ ਦਾ ਚੈਨਲ ਹੈ ਜੀ। ਸਤਿ ਸ਼੍ਰੀ ਅਕਾਲ ਜੀ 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 ਰੁਪਿੰਦਰ ਜੀ, ਮੈਂ ਇਹੀ ਗੱਲ ਕਹਿ ਰਿਹਾ ਸੀਗਾ, ਪਰ ਬਸ ਡਰਾਮਾ ਨਾ ਹੋਵੇ ਉਸ ਚੀਜ਼ ਦੇ ਵਿੱਚ ਵੀ 75 ਜਾਣੇ ਇਕੱਠੇ ਹੋ ਕੇ ਯੋਧ ਹਲਾ ਹਲਾ ਕਰਦੇ ਇੱਧਰ ਜਾ ਵੜੇ ਉੱਧਰ ਜਾ ਵੜੇ, ਖਾਸ ਕਰਕੇ ਸਾਡੇ ਮਾਨਸਾ ਦੇ ਐਸ ਪੀ ਨਰਿੰਦਰ ਭਾਰਗਵ ਜੀ। ਅਤੇ ਮੈਂ ਵਾਰੀ ਵਾਰੀ ਉਹੀ ਰਾਮ ਕਹਾਣੀ ਨਹੀਂ ਤੁਹਾਨੂੰ ਰਿਪੀਟ ਕਰੂੰਗਾ ਵੀ ਕੀ ਹੈ ਨਾ, ਤੁਹਾਨੂੰ ਕੀ ਆਪਣੇ ਘਰੇ ਟਿੱਕੇ ਬੈਠੋ ਹੈ ਨਾ। ਪੰਜਾਬੀ ਆਰ ਟੀ ਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੋਰੋਨਾ ਵਾਇਰਸ ਦੇ ਪ੍ਰਭਾਵ ਤੋਂ ਬਚਣ ਲਈ ਭਾਰਤ ਅੰਦਰ 21 ਦਿਨਾਂ ਦਾ ਲੋਕਡਾਊਨ ਕੀਤਾ ਗਿਆ ਹੈ। ਅਜਿਹੇ ਵਿੱਚ ਲੋਕਾਂ ਦੇ ਅੰਦਰ ਸਹਿਮ ਦਾ ਮਾਹੌਲ ਹੈ। ਸਮੇਂ ਸਮੇਂ 'ਤੇ ਪੰਜਾਬੀ ਸਿੰਗਰ ਆਪਣੇ ਸੋਸ਼ਲ ਪਲੇਟਫਾਰਮ ਤੋਂ ਲਾਈਵ ਹੋ ਕੇ ਲੋਕਾਂ ਨੂੰ ਅਜਿਹੀ ਅਣਹੋਣੀ ਨਾਲ ਨਿਪਟਣ ਲਈ ਅਪੀਲ ਕਰਦੇ ਨਜ਼ਰ ਆ ਰਹੇ ਨੇ। ਸਿੱਧੂ ਮੂਸੇਵਾਲੇ ਨੇ ਵੀ ਲਾਈਵ ਹੋ ਕੇ ਲੋਕਾਂ ਨੂੰ ਪ੍ਰਸ਼ਾਸਨ ਦਾ ਸਾਥ ਦੇਣ ਲਈ ਕਿਹਾ। ਹੋਰ ਕੀ ਕਿਹਾ ਸਿੱਧੂ ਮੂਸੇਵਾਲੇ ਨੇ ਤੁਹਾਨੂੰ ਇਹ ਲਾਈਵ ਵੀਡੀਓ ਸੁਣਾਉਂਦੇ ਹਾਂ। ਸਿੱਧੂ ਮੂਸੇਵਾਲੇ ਦੇ ਫੈਨ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਅਤੇ ਇਸ ਵੀਡੀਓ ਨੂੰ ਜਲਦੀ ਨੂੰ ਸ਼ੇਅਰ ਕਰ ਦਿਓ। ਮੈਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਿਨ੍ਹਾਂ ਨੂੰ ਮੇਰੀ ਆਵਾਜ਼ ਨਹੀਂ ਆਈ ਵੀਰੇ, ਮੈਨੂੰ ਹੁਣ ਮੈਸੇਜ ਦਾ ਪਤਾ ਲੱਗਿਆ। ਅਤੇ ਮੈਂ ਤੁਹਾਡੇ ਭਰਾ ਵੀ ਹੋ ਵੀਰੇ, ਦੁਆਵਾਂ ਨੇ ਹੈ ਨਾ, ਪਰਮਾਤਮਾ ਅੱਗੇ ਪ੍ਰੇਅਰ ਹੈ ਵੀ ਤੁਸੀਂ ਸਾਰੇ ਠੀਕ ਠਾਕ ਰਹੋ ਅਤੇ ਠੀਕ ਠਾਕ ਹੋਵੋਗੇ, ਉਮੀਦ ਕਰਦਾ ਸਾਰੇ ਸਹੀ ਹੋਵੋਗੇ। ਅਤੇ ਵੀਰੇ ਇੱਕ ਦੋ ਬੇਨਤੀਆਂ ਸੀਗੀਆਂ ਜੀ, ਵੀ ਅੱਜ ਜੋ ਤੁਸੀਂ ਬਿਮਾਰੀ ਦਾ ਨਾਮ ਚੱਲੀ ਜਾਂਦਾ ਕਰੋਨਾ ਵਾਇਰਸ ਹੈ ਨਾ, ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨੇ ਜ਼ਿਆਦਾ ਖਤਰਨਾਕ ਕੀ ਮਾਹੌਲ ਹੋਇਆ ਪਿਆ ਹੈ ਨਾ। ਅਤੇ ਮੈਂ ਵਾਰੀ ਵਾਰੀ ਉਹੀ ਰਾਮ ਕਹਾਣੀ ਨਹੀਂ ਤੁਹਾਨੂੰ ਰਿਪੀਟ ਕਰੂੰਗਾ ਵੀ ਕੀ ਹੈ ਨਾ, ਤੁਹਾਨੂੰ ਕੀ ਕਿੰਨਾ ਇਹਨੇ ਨੁਕਸਾਨ ਕਰਤਾ, ਫਲਾਨਾ ਕਰਤਾ, ਧਮਕਾ ਕਰਤਾ, ਉਹ ਮੈਂ ਰੌਲੇ ਰੱਪੇ 'ਚ ਨਹੀਂ ਪੈਣਾ ਹੈ ਨਾ। ਮੈਂ ਤੁਹਾਨੂੰ ਸਿਰਫ ਇੰਨੀ ਗੱਲ ਦੀ ਬੇਨਤੀ ਕਰਨ ਲੱਗਿਆ, ਜਿੰਨੇ ਵੀ ਪਿਆਰ ਕਰਦੇ ਹੋ ਮੈਨੂੰ ਹੈ ਨਾ, ਜਿੰਨੇ ਕੁ ਮੇਰੇ ਕਹੇ ਦਾ ਰਿਸਪੈਕਟ ਮੰਨਦੇ ਹੋ ਅਤੇ ਕਹਿਣਾ ਮੰਨਦੇ ਹੋ ਨਾ, ਬਸ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਵੀਰੇ, ਵੀਰੇ ਆਪਣੇ ਘਰੇ ਟਿੱਕੇ ਬੈਠੋ ਹੈ ਨਾ, ਅਤੇ ਕੋਈ ਬਾਹਰ ਨਾ ਜਾਓ ਬਈ, ਜਿੰਨਾ ਚਿਰ ਜਮੀਂ ਵੀ ਪਲੀਜ਼ ਰਿਕੁਐਸਟ ਵਾਲੀ ਗੱਲ ਹੈ, ਸਾਰੇ ਆਪੋ ਆਪਣਾ ਕੰਮ ਧੰਦਾ ਚੱਲੀ ਜਾਣਗੇ, ਸਾਰਾ ਰੌਲਾ ਰੱਪਾ ਚੱਲਦਾ ਰਹਿਣਾ ਹੈ ਨਾ ਬਾਅਦ 'ਚ, ਪਰ ਸਿਹਤ ਸਾਰਿਆਂ ਤੋਂ ਜ਼ਿਆਦਾ ਜ਼ਰੂਰੀ ਹੈ। ਅਤੇ ਆਪਦਾ ਘਰੇ ਰਹੋ ਵੀਰੇ, ਆਪਾਂ ਨੂੰ ਘਰਾਂ ਵਿੱਚ ਸੇਫ ਰੱਖਣ ਲਈ ਬਾਹਰ ਬਹੁਤ ਜਾਨਾਂ ਤੁਰੀਆਂ ਫਿਰਦੀਆਂ ਨੇ ਹੈ ਨਾ, ਆਪਾਂ ਉਹਨਾਂ ਦਾ ਵੀ ਸੋਚਣਾ ਹੈ ਨਾ, ਕਿ ਉਹ ਆਪਾਂ ਨੂੰ ਕੁੱਟ ਕੇ ਅੰਦਰ ਵੜੀ ਜਾਣਗੇ ਹੈ ਨਾ, ਵੀ ਚੰਗਾ ਨਹੀਂ ਲੱਗਦਾ ਵੀਰੇ ਹੈ ਨਾ, ਵੀ ਆਪਣੇ ਤੋਂ ਹਿਸਾਬ ਕਿਤਾਬ ਨਹੀਂ ਲੱਗਣਾ ਵੀ ਤਾਮਾ ਝਾਮਾ ਕੀ ਹੋ ਜਾਣਾ ਹੈ ਨਾ ਬਾਅਦ 'ਚੋਂ। ਅਤੇ ਸੋ ਆਪਦਾ ਧਿਆਨ ਰੱਖੋ ਵੀਰੇ, ਮੈਂ ਕਹਿੰਦਾ ਵੀ ਸਾਡੀਆਂ ਦੁਆਵਾਂ ਨਾਲ ਨੇ ਜਿਹੜੇ ਸਾਡੇ ਭਰਾ ਪੁਲਿਸ ਦੇ ਵਿੱਚ ਭਰਤੀ ਨੇ ਅਤੇ ਜਿਹੜੇ ਇੰਨਾ ਕੁਛ ਕਰ ਰਹੇ ਨੇ, ਠੀਕ ਹੈ ਨਾ, ਅਤੇ ਉਹਨਾਂ ਸਾਰੇ ਮੇਰੇ ਵੀਰ ਭਰਾਵਾਂ ਲਈ ਦੁਆਵਾਂ ਨੇ ਜਿਹੜੇ ਇੰਨੇ ਵੱਡੇ ਯਾਨੀ ਕਿ ਕਹਿਰ ਦੇ ਵਿੱਚ ਖੜ੍ਹੇ ਨੇ ਹੈ ਨਾ। ਅਤੇ ਕੋਸ਼ਿਸ਼ ਕਰਾਂਗੇ ਅਸੀਂ ਵੀ ਵਲੰਟੀਅਰ, ਐਜ਼ ਆ ਵਲੰਟੀਅਰ ਕਿਸੇ ਨਾ ਕਿਸੇ ਦੀ ਹੈਲਪ, ਯਾਨੀ ਕਿ ਫੂਡ 'ਚੋਂ ਹੈਲਪ ਕਰੋ ਹੈ ਨਾ, ਥੋੜ੍ਹਾ ਬਹੁਤ ਬਸ ਇਕੱਲੇ ਹੈ ਨਾ, ਇਕੱਠ ਨਾ ਕਰਕੇ ਹੈ ਨਾ, ਵੀ ਥੋੜ੍ਹੇ ਜਿੰਨੇ ਕੁ ਆਪਾਂ ਨੂੰ ਰੂਲ ਐਂਡ ਰੈਗੂਲੇਸ਼ਨ ਮਿਲ ਰਹੇ ਆ ਉਹਨਾਂ ਦਾ ਪਾਲਣ ਕਰੋ, ਅਤੇ ਬਾਬੇ ਦੀ ਕਿਰਪਾ ਨਾਲ ਹੈ ਨਾ, ਇਹ ਆਪਣੀ ਯਾਨੀ ਕਿ ਬੜੇ ਬੜੇ ਗੁਰੂਆਂ ਦੀ ਧਰਤੀ ਹੈ ਹੈ ਨਾ, ਅਤੇ ਸਭ ਕੁਛ ਠੀਕ ਹੋਣਾ। ਅਤੇ ਮੈਂ ਯਾਨੀ ਕਿ ਸਲੂਟ ਕਰਦਾ ਹੈ ਨਾ ਪੰਜਾਬ ਪੁਲਿਸ ਨੂੰ, ਅਤੇ ਜਿਹੜੇ ਐਸ ਐਸ ਪੀਜ਼ ਨੇ ਹੈ ਨਾ, ਜਿੰਨੀ ਵੀ ਪ੍ਰਸ਼ਾਸਨ ਹੈ, ਡੀ ਸੀਜ਼ ਨੇ ਹੈ ਨਾ, ਸਾਰਿਆਂ ਨੂੰ ਸਲੂਟ ਹੈ, ਖਾਸ ਕਰਕੇ ਸਾਡੇ ਮਾਨਸਾ ਦੇ ਐਸ ਪੀ ਨਰਿੰਦਰ ਭਾਰਗਵ ਜੀ, ਅਤੇ ਜਿਨ੍ਹਾਂ ਨਾਲ ਸਾਡਾ ਖਾਸ ਰਾਬਤਾ ਰਹਿੰਦਾ, ਅਤੇ ਅੰਮ੍ਰਿਤਸਰ ਰੂਰਲ ਦੇ ਐਸ ਐਸ ਪੀ ਬਾਈ ਬਿਕਰਮਜੀਤ ਹੋਣੀ, ਅਤੇ ਸਾਰੇ ਜਣੇ ਮੈਂ ਕਹਿੰਦਾ ਵੀ ਤੰਦਰੁਸਤ ਰਹੋ ਬਾਈ ਹੈ ਨਾ, ਜਿਉਂਦੇ ਵੱਸਦੇ ਰਹੋ, ਤੁਹਾਨੂੰ ਸਲੂਟ ਆ ਸਾਰਿਆਂ ਨੂੰ ਹੈ ਨਾ, ਜਿਹੜਾ ਤੁਸੀਂ ਸਾਡੇ ਵਰਗੇ ਲੋਕਾਂ ਦੀ ਜਾਨ ਬਚਾਉਣ ਲਈ ਐਡਾ ਵੱਡਾ ਰਿਸਕ ਚੱਕੀ ਫਿਰਦੇ ਹੋ। ਅਤੇ ਹਰੇਕ ਉਸ ਐਸ ਐਚ ਓ ਹੈ ਨਾ, ਐਸ ਐਚ ਓ ਸਾਹਿਬ ਅਤੇ ਹਰੇਕ ਹੌਲਦਾਰ, ਜਿੰਨੇ ਜਿਹੜੀ ਪੋਸਟ 'ਤੇ ਪੁਲਿਸ ਦੇ ਵਿੱਚ ਜਿਹੜੇ ਵੀ ਬੰਦੇ, ਸਾਰੀ ਸਮੁੱਚੀ ਪੰਜਾਬ ਪੁਲਿਸ ਨੂੰ ਸਲੂਟ ਹੈ ਜੀ, ਅਤੇ ਜਿਉਂਦੇ ਵੱਸਦੇ ਰਹੋ, ਜਿੰਨੀ ਕੁ ਯੋਗੀ ਸਾਡੇ ਜਿੰਨੀ ਕੁ ਯੋਗੀ ਅਸੀਂ ਹੋਏ, ਅਸੀਂ ਤੁਹਾਡੀ ਜ਼ਰੂਰ ਹੈਲਪ ਕਰਾਂਗੇ ਹੈ ਨਾ। ਅਤੇ ਬਾਕੀ ਤੁਹਾਨੂੰ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਕਹਿਣਾ ਵੀ ਆਪਣੀ ਸਿਹਤ ਦਾ ਖਿਆਲ ਰੱਖਿਓ ਵੀਰੇ, ਧਿਆਨ ਰੱਖਿਓ, ਕੁਛ ਵੀ ਇੱਦਾਂ ਉੱਦਾਂ ਦਾ ਨਾ ਕਰਿਓ ਵੀ ਜਿਹਦੇ ਨਾਲ ਯਾਨੀ ਕਿ ਸਾਰਾ ਰੂਲ ਐਂਡ ਰੈਗੂਲੇਸ਼ਨ ਭੰਗ ਹੋ ਗਿਆ ਹੈ ਨਾ, ਕਿਉਂਕਿ ਆਫਟਰ ਆਲ ਸਾਰਾ ਕੁਛ ਆਪਣੀ ਸਹਾਇਤਾ ਲਈ ਹੈ, ਅਤੇ ਆਪਣੀ ਹੈਲਪ ਆਪਾਂ ਨੂੰ ਹੈਲਪ ਆਊਟ ਕਰਨ ਲਈ ਹੈ ਨਾ। ਬਸ ਆਹੀ ਬੇਨਤੀ ਹੈ ਬਾਈ, ਮੈਂ ਜ਼ਿਆਦਾ ਕੋਈ ਸਿਆਣਾ ਨਹੀਂ ਹੈਗਾ, ਮੈਂ ਤੁਹਾਨੂੰ ਲੈਕਚਰ ਦੇਵਾਂ, ਬਸ ਮੈਨੂੰ ਇਹ ਹੁੰਦਾ ਵੀ ਜਿੰਨੇ ਕੁ ਚਾਹੁਣ ਵਾਲਿਆਂ, ਮੈਂ ਨਹੀਂ ਚਾਹੁੰਦਾ ਵੀ ਇੱਕ ਵੀ ਬੰਦੇ ਨੂੰ ਨੁਕਸਾਨ ਹੋਵੇ ਹੈ ਨਾ ਪੰਜਾਬ ਦੇ ਵਿੱਚ, ਅਤੇ ਪੰਜਾਬ ਕੀ ਇੰਡੀਆ ਦੇ ਕਿ ਦੁਨੀਆ ਦੇ ਵਿੱਚ ਹੈ ਨਾ, ਪਰ ਜਿੰਨਾ ਕੁ ਆਪਾਂ ਇੱਥੇ ਹੁਣ ਏਰੀਆ ਦੇ ਵਿੱਚ ਰਹਿ ਰਹੇ ਹਾਂ ਨਾ, ਮੈਂ ਤੁਹਾਡੇ ਸਾਰੇ ਲਈ ਦੁਆ ਮੰਗ ਰਿਹਾ ਵੀਰੇ, ਜਿਉਂਦਾ ਵੱਸਦੇ ਰਹੋ ਵੀਰੇ, ਬਸ ਆਪਣੇ ਅੰਦਰ ਮਾਂ ਪਿਓ ਦਾ ਖਿਆਲ ਰੱਖਿਓ ਬਾਈ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਵੀ ਹੈ ਤਾਂ ਸ਼ੇਅਰ ਕਰੋ ਹੈ ਨਾ, ਡਰਨਾ ਨਹੀਂ ਹੈਗਾ ਕਿਸੇ ਵੀ ਚੀਜ਼ ਤੋਂ, ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਨਾਲ, ਧਿਆਨ ਰੱਖਿਓ ਬਾਈ ਸਾਰੇ। ਜੀ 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 ਰੁਪਿੰਦਰ ਜੀ, ਮੈਂ ਇਹੀ ਗੱਲ ਕਹਿ ਰਿਹਾ ਸੀਗਾ, ਸਤਿ ਸ਼੍ਰੀ ਅਕਾਲ ਸਾਰਿਆਂ ਤੋਂ ਪਹਿਲਾਂ, ਅਤੇ ਮੈਂ ਇਹੀ ਗੱਲ ਕਹਿ ਰਿਹਾ ਸੀ ਬਾਈ, ਜਿੰਨਾ ਕੁ ਸਰਦਾ ਵਰਦਾ, ਜਿਵੇਂ ਹੁਣ ਕੁਛ ਕੁ ਗਰੀਬ ਘਰ ਨੇ ਹੈ ਨਾ ਆਪਣੇ ਪਿੰਡਾਂ ਦੇ ਵਿੱਚ ਹੈ ਨਾ, ਕੁਛ ਕੁ ਤਾਂ ਜਿਹੜੇ ਹੁਣ ਵੀ ਸੀੜ ਸੂੜ ਕਰਦੇ ਨੇ ਹੈ ਨਾ, ਜਿਵੇਂ ਹੁਣ ਜਿਹੜੇ ਵੀ ਘਰਾਂ ਨਾਲ ਰਲੇ ਹੋਏ ਨੇ ਕੰਮ ਕਰਦੇ ਨੇ, ਉਹ ਤਾਂ ਉੱਥੋਂ ਸਮਾਨ ਲਈ ਜਾਂਦੇ, ਕੁਛ ਕੁ ਵਿਚਾਰੇ ਹੈਗੇ ਜਿਨ੍ਹਾਂ ਦਾ ਕੰਮ ਹੀ ਆ ਦਿਹਾੜੀ ਕਰਕੇ ਖਾਣਾ ਸ਼ਾਮ ਨੂੰ ਉਹ ਖਾਣਾ ਹੈ ਨਾ, ਅਤੇ ਉਹ ਦਿਹਾੜੀਆਂ 'ਤੇ ਨਹੀਂ ਜਾ ਰਹੇ ਹੈ ਨਾ। ਅਸੀਂ ਵੀ ਕੱਲ੍ਹ ਨੂੰ ਸਵੇਰੇ ਅਸੀਂ ਯਾਨੀ ਕਿ ਕੁਛ ਨਾ ਕੁਛ ਸਬਜ਼ੀ, ਜਦੋਂ ਵੀ ਸਾਨੂੰ ਬੰਦੀ ਦਾ ਟਾਈਮ ਮਿਲੂਗਾ ਹੈ ਨਾ, ਅਤੇ ਅਸੀਂ ਸਬਜ਼ੀ ਦੀ ਲਿਆ ਕੇ ਸਬਜ਼ੀ ਦੀ ਟਰਾਲੀ ਅਤੇ ਆਟੇ ਉੱਟੇ ਦੀਆਂ ਟਰਾਲੀਆਂ ਲਿਆ ਕੇ ਪਿੰਡ ਦੇ ਵਿੱਚ ਵੰਡਣ ਲੱਗੇ ਹਾਂ, ਜਿਹਦਾ ਜਿਹਦਾ ਸਰਦਾ, ਪਰ ਬਸ ਡਰਾਮਾ ਨਾ।
ਧਿਆਨ ਨਾਲ ਬਸ ਹੈ ਨਾ। ਅਸੀਂ ਕੱਲ੍ਹ ਨੂੰ ਸਬਜ਼ੀ ਸੁਬਜ਼ੀ ਲਿਆ ਕੇ ਸਾਰਾ ਸਿਸਟਮ ਜਿੰਨੇ ਕੁ ਯਾਨੀ ਕਿ ਜਿੰਨੇ ਕੁ ਹੁਣ ਆਪਾਂ ਨੂੰ ਇੰਨਾ ਕੁ ਪਰਮਾਤਮਾ ਨੇ ਜੇ ਹਿੰਮਤ ਦਿੱਤੀ ਹੈ ਤਾਂ ਆਪਾਂ ਕਿਸੇ ਦਾ ਸਹਾਰਾ ਬਣੀਏ ਹੈ ਨਾ। ਮਾੜੇ ਟਾਈਮ ਦੇ ਵਿੱਚ ਮਰਨਾ ਜਾਣਾ ਤਾਂ ਵਾਹਿਗੁਰੂ ਦੇ ਹੱਥ ਹੈ, ਉਹਦਾ ਯਾਨੀ ਕਿ ਆਪਾਂ ਕੁਛ ਕਰ ਨਹੀਂ ਸਕਦੇ। ਪਰ ਮੇਰੇ ਭਰਾਵਾਂ ਨੂੰ ਇਹੀ ਮੈਂ ਸਾਰਿਆਂ ਨੂੰ ਬੇਨਤੀ ਕਰਨ ਲੱਗਿਆ ਵੀ ਜਿੰਨਿਆਂ ਕਰਾ ਸਰਦਾ, ਜਿਹੜੇ ਸਰਦੇ ਵਰਦੇ ਨੇ, ਜਿਹਨਾਂ ਕੋਲ ਚਾਰ ਪੈਸੇ ਹੈਗੇ ਨੇ, ਜਿਹਨਾਂ ਦੀ ਰੋਟੀ ਸੌਖੀ ਚੱਲ ਰਹੀ ਹੈ, ਉਹ ਬਸ ਜਿਹੜੇ ਪਿੰਡ ਦੇ ਜਿਹੜਾ ਤੁਹਾਨੂੰ ਪਤਾ ਵੀ ਇਹ ਬੰਦੇ ਨੂੰ ਸੱਚੀਓਂ ਲੋੜ ਹੈ ਯਾਰ, ਉਹਦੀ ਹੈਲਪ ਕਰੋ ਹੈ ਨਾ। ਅਤੇ ਬਾਕੀ ਡਰਾਮਾ ਕਰਨ ਵਾਲੇ ਵੀ ਬਹੁਤ ਹੁੰਦੇ ਆ ਬੰਦੇ ਹੈ ਨਾ, ਅਤੇ ਬਸ ਡਰਾਮਾ ਨਾ ਹੋਵੇ ਹੈ ਨਾ। ਜੇ ਸੇਵਾ ਕਰਦਾ ਸੱਚੀ ਸੇਵਾ ਹੋਵੇ, ਨਹੀਂ ਜਮੀ ਲੈਣਾ ਦੇਣਾ ਨਾ ਹੋਵੇ ਹੈ ਨਾ। ਅਤੇ ਤੁਸੀਂ ਆਪਣਾ ਬਾਕੀ ਸਾਰੇ ਖਿਆਲ ਰੱਖਿਓ ਵੀਰੇ, ਇੰਨੀ ਕੁ ਬੇਨਤੀ ਸੀ, ਭੁੱਲ ਚੁੱਕ ਮਾਫ਼ ਜੇ ਕੋਈ ਤੁਹਾਨੂੰ ਉੱਚੀ ਨੀਵੀਂ ਮੇਰੇ ਵੱਲੋਂ ਗੱਲ ਕਹੀ ਹੈ। ਅਤੇ ਬਾਕੀ ਆਫਟਰ ਆਲ ਸਲੂਟ ਹੈ ਪੰਜਾਬ ਪੁਲਿਸ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਇੰਡੀਅਨ ਗਵਰਨਮੈਂਟ ਨੂੰ, ਇੰਡੀਅਨ ਪੁਲਿਸ ਨੂੰ ਜੀ। ਸਾਰੇ ਸਤਿ ਸ਼੍ਰੀ ਅਕਾਲ ਜੀ, ਖਿਆਲ ਰੱਖਿਓ ਆਪਣਾ। ਉਹ ਬਾਕੀ ਵਾਹਿਗੁਰੂ ਦੀ ਸਾਰਿਆਂ ਦੇ ਸਿਰ 'ਤੇ ਮਿਹਰ ਹੈ ਜੀ, ਕੱਖ ਨਹੀਂ ਵਿਗੜਨ ਲੱਗਿਆ। ਆਪਣਾ ਪਾਠ ਕਰੋ, ਉਸਤਤ ਕਰੋ ਵਾਹਿਗੁਰੂ ਦੀ, ਕੁਛ ਨਹੀਂ ਹੋਣ ਲੱਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।